सो हाय गाइस, वेलकम बैक टू माय यूट्यूब चैनल विनी सिद्धू ब्लॉग्स। तो किवें हो सारे? सामने लगी है बजाज की NS 200। तो लगी मेरी बाइक MT-15। तो मैं चला लगा होना NS 200। तो ये चेक करते हैं गेयर। ओ भाई पहली यार मैं चला लगा NS एग्जॉस्ट के नाल। उदा भी ये स्टॉक सलेंसर है, वो आवाज़ घट नहीं हैगी। सो ये 0 to 100 ते सारे गेयर एक बार चेक करके वेखते हैं। पहला गेयर 48, दूजा गेयर 69, थर्ड गेयर 92, भाई जगह ही नहीं हैगी। ओ भाई भाई चार गेयर ही लगे बस, अगे भीड़ बड़ी है। सो ये 0 to 100 ही वेखते हैं टेस्ट करके, थोड़ी बस जगह मिल जाए। थोड़ा या गैप बनाना पैना, फिर ही हो सकता है। ओ भाई पटाखे भाई मार रहे हैं मोटरसाइकिल, जबरदस्त पटाखे। हाँ हूँ कर सकते हैं, थोड़ी सीधी रोड चाहिए बस। हाँ इतने कर सकते 0 to 100। ओ भाई ये भी नच रहा हैंडल हूँ नचन दिया हैंडल तेरा। चलो भाई चलो 3 2 3 2 1। अंकल जी मैनू पता नहीं गया, बस सोक नहीं गया। अंकल जी ने साइकिल वाले अंकल जी ने मोड़ एड़ा करता ना भाई, मैनू डराता उन्होंने। ओ भाई
भाई भाई पटाखे ते एंज मारन दिया जिद्दां सुपर बाइक हुंदी भाई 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 मजा आ गया भाई अज दी राइड पे भरा दा हैंडल क्यों ऐ नचदा ही सूरज देवता निकल आए ने यार क्या सुंदर लगती है बाइक यार मेरी मजा आ गया यार अज की राइड आए हो तुहानू भी मजा आ रहा है राइड तो वेखन का तुम बस फील करो फील द इमोशन भाई भाई जो एक्सीडेंट होया ना बस का कादियां वाली रोड से डर ही लगता बस तो होंदा चलो वो गल वक्री जो लिखी है उदों जाना होंदा बंदे ने पर पावर तो मतलब वधिया है ये भी यहो जी गल है नहीं पर वो फिर भी लंघ जाती है इनू मोटा पटाखे बड़े मारदा है मेरे वाला जो मोटे वाला फिर भी 3000 आरपीएम के थले थले पटाखे मारदा वा पर यदा हर एक आरपीएम जिथे मर्जी मूँह चुके बाद पटाखे हेठा खड़ा के मार ही जान दिया कोई मतलब नहीं आरपीएम नाल बस रे छड्डो रे पटाखे पटाखे आ यार अपनी भी सोहनी है यहो जी गल नहीं हैगी नए न लगे बस थू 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 हैंडल यार बहुत बबल करता वा एन मतलब कि राइट साइड खिंचन मोटरसाइकिल खिंचन दिया वा ये शायद कुछ तो है लोचा हैंडल से राइट साइड में खिंचन दिया वा डोलदा ही बहुत पिया वा
ਲੰਘ ਜਾ ਭਰਾ, ਇੱਥੇ ਦੂਰੀ ਬਣਾ ਕੇ ਰੱਖੀਏ ਬੱਸ ਤੋਂ। ਸ਼ਰਾਬਾਂ ਪੀ ਪੀ ਦੇ ਬੱਸਾਂ ਚਲਾਉਂਦੇ ਯਾਰ ਅੱਜ ਕੱਲ, ਕੀ ਕਰੇ ਬੰਦਾ। ਸਾਰੀ ਬੱਸ ਦੀ ਸਵਾਰੀਆਂ ਸਿਰਫ ਡਰਾਈਵਰ ਦੇ ਭਰੋਸੇ ਬੈਠੀਆਂ ਹੁੰਦੀਆਂ ਇੱਕ ਹਿਸਾਬ ਨਾਲ ਵੇਖਿਆ ਜਾਵੇ। ਉਹ ਪਟਾਕੇ ਸੁਣੋ। ਚਲੋ ਬਾਈ ਹੁਣ ਬੈਕ ਟੂ ਬੇਸਿਕ, ਆਪਣੀ ਬਾਈਕ ਤੇ ਆ ਜਾਂਦੇ ਆ। ਇਹ ਹੁਣ ਐਡੀਟਿੰਗ ਕਰਨ ਵੇਲੇ ਪਤਾ ਲੱਗੂਗਾ ਕਿ ਕਿੰਨੇ ਸੈਕਿੰਡ 'ਚ 0 to 100 ਗਈ ਆ। ਚਲੋ ਗਾਇਸ, ਆ ਯਾਰ ਹੈਂਡਲ ਆ ਨਾ, ਉਹ ਬਹੁਤ ਭਾਰਾ ਹੈਂਡਲ ਆ, ਹਲਕਾ ਆ ਹੈਂਡਲ, ਬਾਈਕ ਵੀ ਹਲਕੀ ਜੀ। ਆਹ ਬਾਈਕ ਐਂ ਲੱਗਦਾ ਕਿ ਬਹੁਤ ਹਲਕੀ ਲੱਗਦੀ ਪਈ ਹੁਣ ਮੈਨੂੰ। ਆ ਬਣੀ ਨਾ ਗੱਲ, ਆਪਣੀ ਬਾਈਕ ਆਪਣੀ ਹੈ ਯਾਰ, ਜਿੱਦਾਂ ਮਰਜ਼ੀ ਆ। ਚਲੋ ਬਾਈ ਹੁਣ ਇੱਥੋਂ ਰਾਈਟ ਸਾਈਡ ਹੋ ਜਾਈਏ। ਬਾਈ ਪਟਾਕੇ ਤਾਂ ਆਪਣੀ ਬਾਈਕ ਵੀ ਮਾਰਦੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਕੀ ਆ ਉਹ ਬਾਈ ਚਿੱਕੜ, ਉਹ ਇੱਥੇ ਕਰਦੇ ਆ ਥੋੜਾ ਵੱਡਾ ਸ਼ੂਟ। ਅੱਛਾ ਸਿਸਟਮ ਤੂੰ ਰੱਖਿਆ ਹੋਇਆ ਹੈ ਅੰਦਰ ਹੀ। ਓਏ ਤੂੰ ਬਾਈਕ 'ਚ ਰੱਖਿਆ ਸਾਰਾ ਸਮਾਨ ਤੇ ਨਹੀਂ ਕਿ ਲਾ ਲਗਾ। ਲੋ ਜੀ ਮੁੰਡਾ ਚੱਲਿਆ ਫਿਰ ਤੋਂ ਅੰਮ੍ਰਿਤਸਰ। ਪਤਾ ਨਹੀਂ ਹੁਣ ਕੀ ਇਹਦੇ ਆਵਾਜ਼ ਵੇਖ ਕਿੰਨੀ ਗੁੰਮ ਹੋ ਗਈ ਡੀਪੀ ਕਿਲੇ ਨਾਲ। ਚਲੋ ਯਾਰ ਚੱਲੀਏ ਆਪਾਂ ਵੀ ਘਰ। ਓ ਬਾਈ ਬਾਈ ਇੰਨਾ ਮੋਟਰਸਾਈਕਲ ਆਇਆ, ਸਿਰਫ ਇੱਕ ਸੈੱਲ ਘਟਿਆ। ਇਹੀ ਆ ਯਾਰ ਇਹਦੀ ਐਵਰੇਜ ਮੇਰੀ ਬੜੀ ਸਹੀ ਆ ਮੋਟਰਸਾਈਕਲ ਦੀ। ਕਈ ਕਹਿੰਦੇ ਪਤਾ ਨਹੀਂ, ਕਈ ਬੜੀ ਬੁਰਾਈ ਕਰਦੇ ਆ ਮੋਟਰਸਾਈਕਲ ਦੀ। ਇਹ 'ਚ ਲੁੱਕ ਵੀ ਹੈਗੀ, ਠੀਕ ਆ, ਪਾਵਰ ਵੀ ਹੈਗੀ ਹੈ, ਭਜਦਾ ਵੀ ਆ, ਤੇ ਐਵਰੇਜ ਵੀ ਹੈਗੀ ਆ। ਤਿੰਨੋਂ ਚੀਜ਼ਾਂ ਤੁਹਾਨੂੰ ਮਿਲਦੀ ਪਈਆਂ ਵਾ। ਬਸ ਇੱਕ ਚੀਜ਼ ਮੈਂ ਮੰਨਦਾ ਵਾ, ਓਵਰ ਪ੍ਰਾਈਜ਼ ਹੈਗਾ ਵਾ, ਉਹ ਤੇ ਮੈਨੂੰ ਵੀ ਲੱਗਦਾ ਵਾ, ਪਰ ਠੀਕ ਆ ਯਾਰ। NS ਨੂੰ ਬਾਈ ਮਾਤ ਦਿੰਦਾ, ਇਹ ਗੱਲ ਤੇ ਹੈਗੀ ਆ। ਮੈਂ ਇੰਨੀ ਵੀਡੀਓ ਵੇਖੀਆਂ ਸੀ ਜਿੱਥੇ NS ਵੀ ਅੱਗੇ ਲੰਘਦੀ ਹੈ, MT-15 ਵੀ ਲੰਘਦੀ ਹੈ, ਪਰ ਅੱਜ ਦੋਵਾਂ 'ਚ ਇੱਕ ਦਾ ਪੋਵੀਕ ਲੱਗਿਆ ਸੀ, ਠੀਕ ਹੈ। ਫਿਰ ਵੀ ਅੱਜ ਉਹਨੇ ਇਹਨੂੰ ਕੱਟਿਆ ਵਾ MT-15 ਨੇ NS ਨੂੰ। ਪਰ ਉਹ ਬਾਈਕ ਵੀ ਥੋੜੀ ਆਊਟ ਆਫ ਕੰਟਰੋਲ ਜਾਣ ਡਈ ਸੀ, ਸੱਜੇ ਪਾਸੇ ਨੂੰ ਖਿੱਚਦੀ ਪਈ ਸੀ ਬਾਈਕ ਉਹਦੀ। ਉਹਨੂੰ ਖੁਦ ਨੂੰ ਪਤਾ ਇਹ ਚੀਜ਼ ਕਿ ਸੱਜੇ ਪਾਸੇ ਨੂੰ ਖਿੱਚਦੀ ਆ। ਉਹਦੇ ਹੈਂਡਲ 'ਚ ਕੁਛ ਤੇ ਪੈਣ ਵਾਲਾ ਵਾ, ਮੈਨੂੰ ਲੱਗਦਾ ਪਿਆ ਵਾ, ਪਰ ਮੈਂ ਉਹਨੂੰ ਕਿਹਾ ਨਹੀਂ ਜ਼ਿਆਦਾ, ਮੈਂ ਐਵੇਂ ਗੁੱਸਾ ਨਾ ਕਰ ਜੇ। ਤਾਂ ਹੀ ਮੈਂ ਕਿਹਾ ਨਹੀਂ ਹੁਣ। ਚਲੋ ਕੋਈ ਨਹੀਂ, ਮਜ਼ਾ ਆ ਗਿਆ ਅੱਜ ਦੀ ਰਾਈਡ ਦਾ ਯਾਰ। ਮੌਸਮ ਹੀ ਐਂ ਘੈਂਟ ਰਿਹਾ ਅੱਜ, ਠੰਡਾ ਠੰਡਾ ਮੌਸਮ, ਬੱਦਲ ਚੈੱਕ ਕਰੋ ਉੱਪਰ। ਰਾਤ ਨੂੰ ਤੇ ਇੰਨਾ ਤੇਜ਼ ਮੀਂਹ ਸੀ, ਬਿਜਲੀ ਐ ਖੜਕਣ ਦੀ ਕਿ ਹਨੇਰੀ ਚੱਲਣ ਦੀ ਫੁੱਲ। ਐਂ ਜੀ ਕਿ ਸਵੇਰੇ ਜਿੱਦਾਂ ਖੇਲਣ ਜਾਏ, ਜਦੋਂ ਖੇਲਣ ਜਾਂ ਨਹੀਂ ਮੀਂਹ ਆ ਜਾਂਦਾ ਯਾਰ ਮੈਚ ਕੈਂਸਲ ਹੋ ਜਾਣਾ, ਇੱਦਾਂ ਹੀ ਅੱਜ ਲੱਗਾ ਸੀ ਕਿ ਯਾਰ ਰਾਈਡ ਕੈਂਸਲ ਹੋ ਜਾਣੀ। ਪਰ ਨਹੀਂ, ਮੌਸਮ ਸਹੀ ਰਿਹਾ ਬਾਬਾ ਜੀ ਮਿਹਰ ਨਾਲ, ਰਾਈਡ ਵੀ ਬੜੀ ਸਹੀ ਰਹੀ ਆ, ਬਿਲਕੁਲ ਸਹੀ ਸਲਾਮਤ ਅਸੀਂ ਜਾਣ ਆ ਘਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਜਿਹੜਾ ਐਕਸੀਡੈਂਟ ਹੋਇਆ ਨਾ
ਕਾਦੀਆਂ ਵਾਲੀ ਰੋਡ ਤੇ ਬਾਈ ਬੜਾ ਹੀ ਦਰਦਨਾਕ ਯਾਰ ਹਾਦਸਾ ਹੋ ਗਿਆ। ਜੇ ਕਿਸੇ ਨੂੰ ਪਤਾ ਹੈ ਉਹ ਸਮਝ ਸਕਦਾ ਜਿਹਨੇ ਵੀਡੀਓ ਵੇਖੀਆਂ ਤੇ ਜਿਹਨੇ ਹਕੀਕਤ 'ਚ ਵੇਖਿਆ ਸਾਹਮਣੇ ਅੱਖਾਂ 'ਚ ਉਹ ਤੋਬਾ ਤੋਬਾ ਵਾਹਿਗੁਰੂ ਵਾਹਿਗੁਰੂ। ਕਈਆਂ ਦਾ ਹੁੰਦਾ ਦਿਲ ਥੋੜਾ ਸਟਰੋਂਗ, ਕਈਆਂ ਦਾ ਨਹੀਂ ਹੁੰਦਾ। ਇੱਕ ਵਾਰੀ ਕੀ ਆਇਆ ਸੀ, ਮੈਂ 10ਵੀਂ 'ਚ ਪੜ੍ਹਦਾ ਹਾਂ ਤੇ ਟਿਊਸ਼ਨ ਪੜ੍ਹਨ ਗਏ। ਸਕੂਲ ਤੋਂ ਪਹਿਲਾਂ ਸਵੇਰੇ ਟਿਊਸ਼ਨ ਹੁੰਦੀ ਸੀ ਤੇ ਸਰ ਸਾਡਾ ਜਦੋਂ ਟਿਊਸ਼ਨ 'ਤੇ ਆਇਆ ਸਾਨੂੰ ਪੜ੍ਹਾਉਣ ਲਈ, ਤੇ ਸਰ ਨੇ ਸਾਨੂੰ ਦੱਸਿਆ ਕਿ ਕੋਈ ਇੱਦਾਂ ਦੇ ਫਲਾਣੀ ਜਗ੍ਹਾ 'ਤੇ ਬੰਦੇ ਦਾ ਦਿਮਾਗ ਹੀ ਨਿਕਲ ਗਿਆ ਬਈ, ਪੂਰਾ ਜਿਹੜਾ ਦਿਮਾਗ ਬਣਿਆ ਹੁੰਦਾ ਸਿਰ 'ਚੋਂ ਨਿਕਲ ਗਿਆ ਬਰੋ। ਸਾਡਾ ਸੁਣ ਕੇ ਹੀ ਇੱਦਾਂ ਹੋਣ ਲੱਗ ਪਿਆ। ਹੁਣ 4-5 ਮੁੰਡੇ ਇਹੋ ਜਿਹੇ ਹੁੰਦੇ ਆ ਜਿਹੜੇ ਨਹੀਂ ਅਸੀਂ ਵੇਖਣ ਜਾਣਾ ਉਹ 4-5 ਦੇ ਤੇ ਚੱਲ ਠੀਕ ਹੀ, ਜਿਹੜਾ ਉਹਨਾਂ 'ਚ ਇੱਕ ਮੁੰਡਾ ਉਹਨੇ ਉਲਟੀਆਂ ਮਾਰਤੀਆਂ ਉੱਥੇ ਹੀ ਵੇਖ ਕੇ। ਇੰਨਾ ਉਹ ਸੀਨ ਖਤਰਨਾਕ ਹੋਵੇਗਾ ਕਿ ਉਹਨੇ ਵੇਖ ਕੇ ਉਲਟੀਆਂ ਮਾਰਤੀਆਂ। ਕਈਆਂ ਦਾ ਦਿਲ ਥੋੜ੍ਹਾ ਜਿਹਾ ਹੁੰਦਾ ਉਹੋ ਜਿਹਾ ਯਾਰ, ਕਈਆਂ ਦਾ ਨਹੀਂ ਹੁੰਦਾ, ਕਈਆਂ ਦਾ ਸਟਰੋਂਗ ਹੁੰਦਾ ਆ, ਕਈਆਂ ਦਾ ਨਹੀਂ ਹੁੰਦਾ। ਉਹ ਬਾਈ ਪਾਣੀ ਪਾਣੀ ਪਾਣੀ। ਕੀ ਹਾਲ ਚਾਲ ਦੋਸਤੋ? ਭਾਈ ਕੁੱਤੇ ਕਿੰਨੇ ਪੱਲੇ ਦੇ ਨੇ ਇੱਥੋਂ ਦੇ। ਪਾਣੀ ਬੜਾ ਇਕੱਠਾ ਹੋਇਆ ਦਾ ਯਾਰ। ਉਹ ਭਾਈ ਚਲੋ ਜੀ ਆ ਗਿਆ ਮੇਰਾ ਘਰ। ਆਇਓ ਤੁਹਾਨੂੰ ਇਹ ਵੀ ਵੀਡੀਓ ਵਧੀਆ ਲੱਗੀ ਹੋਏਗੀ, ਜੇ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਟਾਟਾ ਬਾਏ ਬਾਏ ਟੇਕ ਕੇਅਰ।